ਵਾਹਿਗੁਰੂ ਇੱਕ ਸਵਾਲ ਹੈਗਾ ਕਿ ਮੈਂ ਰੱਬ ਨੂੰ ਪਾਉਣਾ ਹੈ ਤੇ ਕਿਸ ਤਰ੍ਹਾਂ ਪਾਇਆ ਜਾਏ, ਉਸ ਸੱਚੇ ਪਿਤਾ ਪਰਮਾਤਮਾ ਨੂੰ ਕਿਸ ਤਰ੍ਹਾਂ ਪਾਇਆ ਜਾਏ। ਮਹਾਰਾਜ ਨੇ ਬਾਣੀ 'ਚ ਕਹਿ ਦਿੱਤਾ, ਸਤਿਗੁਰੂ ਨੇ ਕਿਹਾ, ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ, ਐਸਾ ਪਰਮਲ ਲਾਈਐ, ਏਵ ਕਹੈ ਸੁਹਾਗਣੀ ਭੈਣੇ, ਇਨੀ ਬਾਤੀ ਸੋ ਪਾਈਏ। ਮਹਾਰਾਜ ਕਹਿੰਦੇ ਤੂੰ ਦੋ ਕੰਮ ਕਰ। ਪਹਿਲੀ ਚੀਜ਼, ਸੋ ਕਹੇ ਸੋ ਕੀਜੈ, ਜਿੱਦਾਂ ਗੁਰੂ ਕਵੇ ਉਦਾਂ ਮੰਨ ਲੈ। ਸੋ ਕਹੇ ਸੋ ਕੀਜੈ, ਫਿਰ ਪੁੱਛਣਾ ਨਹੀਂ ਕਿ ਇਹ ਕਿਉਂ, ਏਦਾਂ ਕਿਉਂ, ਉਹ ਕਿਉਂ, ਨਹੀਂ। ਜੋ ਗੁਰੂ ਨੇ ਕਹਿ ਦਿੱਤਾ ਉਹਨੂੰ ਇਨ ਬਿਨ ਕਰਕੇ ਮੰਨ ਲੈਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਫਿਰ ਕੀ ਕਿਹਾ, ਸੋ ਕਹੈ ਸੋ ਕੀਜੈ। ਦੂਸਰਾ ਕੀ ਕਿਹਾ, ਤਨ ਮਨੋ ਦੀਜੈ। ਤੂੰ ਆਪਣਾ ਤਨ ਵੀ ਦੇ ਦੇ, ਮਨ ਵੀ ਦੇ ਦੇ। ਤਨ ਕਿਵੇਂ ਦੇਣਾ? ਸੇਵਾ ਕਰਕੇ, ਸੇਵਾ ਕਰਕੇ ਤਨ ਗੁਰੂ ਨੂੰ ਦੇ ਦੇ। ਮਨ ਕਿਵੇਂ ਦੇਣਾ? ਬੰਦਗੀ ਕਰਕੇ। ਪਹਿਲੀ ਚੀਜ਼ ਕੀ ਕਿਹਾ, ਸੋ ਕਹੈ ਸੋ ਕੀਜੈ, ਜਿੱਦਾਂ ਗੁਰੂ ਕਵੇ ਉਦਾਂ ਮੰਨ ਲੈ। ਜਿੱਦਾਂ ਜੇ ਗੁਰੂ ਨੇ ਕਿਹਾ, ਪਰ ਕਾ ਬੁਰਾ ਨਾ ਰਾਖੋ ਚੀਜ਼, ਤੁਮਕੋ ਦੁੱਖ ਨਹੀਂ ਭਾਈ ਮੀਤ। ਗੁਰੂ ਕਹਿੰਦੇ ਜੇ ਤੂੰ ਬੁਰੇ ਕਿਸੇ ਦਾ ਬੁਰਾ ਸੋਚਦਾ ਹੈ ਨਾ, ਤੇ ਤੈਨੂੰ ਦੁੱਖ ਵਿਆਪੇਗਾ ਹੀ ਵਿਆਪੇਗਾ, ਆਏਗਾ ਹੀ ਆਏਗਾ। ਜੇ ਤੂੰ ਪਰ ਕਾ ਬੁਰਾ ਨਹੀਂ ਰੱਖੇਗਾ, ਫਿਰ ਤੈਨੂੰ ਕਦੇ ਦੁੱਖ ਨਹੀਂ ਵਿਆਪੇਗਾ। ਇਹ ਗੁਰੂ ਨੇ ਕਹਿ ਦਿੱਤਾ। ਔਰ ਇਸ ਗੱਲ ਨੂੰ ਮੰਨ ਲੈਣਾ, ਸਿਰਫ ਇਹ ਨਹੀਂ ਕਿ ਹਾਂ ਠੀਕ ਹੈ ਯਾਰ ਕਿਸੇ ਦਾ ਬੁਰਾ ਨਹੀਂ ਸੋਚੀਦਾ, ਇਹ ਸਿਰਫ ਕਹਿ ਦੇਣਾ ਹੁੰਦਾ ਹੈ। ਪਰ ਉਹਦਾ ਨਿਧਿਆਸਨ ਕਰ ਲੈਣਾ, ਉਹਨੂੰ ਜੀਵਨ 'ਚ ਲਾਗੂ ਕਰ ਦੇਣਾ ਕਿ ਹੁਣ ਕਿਸੇ ਦਾ ਬੁਰਾ ਸੋਚਦਾ ਹੀ ਨਹੀਂ ਹੈ ਮਨ। ਇਹ ਹੈ ਗੁਰੂ ਦਾ ਮੰਨਣਾ। ਫਿਰ ਕੀ ਹੈ, ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ, ਐਸਾ ਪਰਮਲ ਲਾਈਐ, ਏਵ ਕਹੈ ਸੁਹਾਗਣੀ ਭੈਣੇ, ਇਨੀ ਬਾਤੀ ਸੋ ਪਾਈਐ। ਕਿ ਇਸ ਤਰ੍ਹਾਂ ਦੀਆਂ ਤੂੰ ਜਦੋਂ ਗੱਲਾਂ ਕਰੇਗਾ ਨਾ, ਕਿ ਤੂੰ ਆਪਣਾ ਮਨ ਗੁਰੂ ਨੂੰ ਦੇ ਦੇਂਗਾ। ਮਨ ਗੁਰੂ ਨੂੰ ਕੀ ਦੇਣਾ? ਮਨ ਇਦਾਂ ਦੇਣਾ ਕਿ ਚਤਰਾਈਆਂ ਛੱਡ ਦੇਣੀ। ਜਿੱਦਾਂ ਅਸੀਂ ਗਏ ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਤੇ ਗੁਰੂ ਕਵੇ, ਆ ਪੁੱਤਰ ਮੈਂ ਤੈਨੂੰ ਜੀਵਨ ਜਿਉਣ ਦੀ ਜਾਚ ਸਿਖਾਵਾਂ, ਮੈਂ ਤੈਨੂੰ ਦੱਸਾਂ ਜੀਵਨ ਜੀਣਾ ਕਿਵੇਂ ਹੈ। ਇਸੇ ਕਹੀਏ ਨਹੀਂ ਨਹੀਂ ਨਹੀਂ, ਆਈ ਕਾਂਟ ਡੂ ਦਿਸ, ਮੈਂ ਨੌਨ ਵੈਜ ਨਹੀਂ ਛੱਡ ਸਕਦਾ, ਬਾਕੀ ਸਭ ਦੱਸੋ ਕੀ ਕਰਨਾ। ਆਈ ਕਾਂਟ ਲੀਵ ਮਾਈ ਹੋਮ, ਮੈਂ ਆਪਣਾ ਘਰ ਨਹੀਂ ਛੱਡ ਕੇ ਆ ਸਕਦਾ, ਮੈਨੂੰ ਦੱਸੋ ਹੋਰ ਕੀ ਕਰਨਾ। ਮੈਂ ਗੁਰਦੁਆਰੇ ਨਹੀਂ ਆ ਸਕਦਾ ਰੋਜ਼, ਹੋਰ ਦੱਸੋ ਕੀ ਕਰਨਾ। ਮੈਂ ਨਿਤਨੇਮ ਨਹੀਂ ਕਰ ਸਕਦਾ, ਹੋਰ ਦੱਸੋ ਕੀ ਕਰਨਾ। ਇਹ ਜਿਹੜਾ ਹੋਰ ਦੀ ਗੱਲ ਹੈ ਨਾ, ਕਿ ਕੋਈ ਸ਼ਾਰਟਕਟ ਰਸਤਾ ਮਿਲ ਜਾਵੇ, ਉਹ ਨਹੀਂ ਹੋਣਾ, ਉਹ ਨਹੀਂ ਹੋ ਸਕਦਾ। ਘਾਲਣੀ ਪਵੇਗੀ, ਮਿਹਨਤ ਕਰਨੀ ਪਵੇਗੀ, ਤੇ ਮਿਹਨਤ ਕੀਤੀ ਤੋਂ ਬਾਅਦ ਫਲ ਮਿਲਦਾ ਹੈ। ਜਦੋਂ ਬੀਜ ਪਾਇਆ ਤੇ ਰੁੱਖ ਦੇਖ ਰਹੇ ਹੋ ਨਾ, ਇੰਨੇ ਸਾਰੇ ਵੱਡੇ ਸੋਹਣੇ ਰੁੱਖ ਨੇ, ਕਿਸੇ ਨੇ ਬੀਜ ਪਾਇਆ ਹੋਏਗਾ, ਜ਼ਮੀਨ 'ਚੋਂ ਬੀਜ ਪੁੰਗਰਿਆ, ਉਹਨੇ ਪਾਣੀ ਲਿਆ, ਔਰ ਪਾਣੀ ਇੱਕ ਦਿਨ ਵਾਸਤੇ ਨਹੀਂ ਲਿਆ, ਸਹਿਜੇ ਪਾਣੀ ਮਿਲਿਆ ਉਹਨੂੰ, ਹਰ ਕੁਝ ਸਮੇਂ ਬਾਅਦ ਪਾਣੀ ਮਿਲਿਆ ਹੈ। ਇਦਾਂ ਹੀ ਸਤਿਗੁਰੂ ਕਹਿੰਦੇ ਤੂੰ ਚੰਗੇ ਗੁਣਾਂ ਨੂੰ ਜੀਵਨ 'ਚ ਧਾਰਨ ਕਰ, ਰੋਜ਼ ਉਹਨਾਂ ਨੂੰ ਪਾਣੀ ਪਾ। ਜਦੋਂ ਪਾਏਗਾ, ਇੱਕ ਦਿਨ ਉਸ ਰੁੱਖ ਵਿੱਚੋਂ ਫੁੱਲ ਤੇ ਫਲ ਵੀ ਆਣਗੇ। ਸਮਾਂ ਲੱਗੇਗਾ ਅਭਿਆਸ, ਨਾਮ ਬੰਦਗੀ ਦਾ ਤੇ ਸੇਵਾ ਸਿਮਰਨ ਦਾ। ਇਹ ਦੋਵੇਂ ਚੀਜ਼ਾਂ ਜ਼ਰੂਰੀ।